زوار اظہر عباس خان بلوچ صاحب، انہیں بعد قاری القصہ جناب ذاکر اہل بیت مدثر اقبال جھامرا صاحب او خطاب فرمیش. ظہور وارث زمانہ علیہ الصلوۃ والسلام مجال سے اعوذ باللہ من الشیطان الرجیم بسم اللہ الرحمن الرحیم الحمد لله رب العالمين الرحمن الرحيم مالك يوم الدين اهدنا الصراط المستقيم صراط الذين أنعمت عليهم غير المغضوب عليهم ولا الضالين ابن الحسن صلواتك عليه وعلى أبيه في أول ساعة وفي كل ساعة من ساعة الليل والنهار ولي وحافظ وقاعد وناصر ودليل وعين حتى تسكنهم أرض الدوان وتمتعه فيها طويلا يا رب محمد وآل محمد أجل فرج آل محمد اللهم صل على محمد وآل محمد صلوات نعرہ تکبیر نعرہ رسالت نعرہ حیدری سارے بولو حیدری بر محمد وآل محمد بلندر صلوات نوکری ڈیوں بابا بسم اللہ چاچا صلوات آخری بندے تک ایک دولا پڑھو چاہا مقدوم ہمیں کب ہے تیری
مکھے رقم پڑھو سلوات مولا دینا امتے بلند آواز ناول اللہم صلی علی محمد آل محمد. اللہ عبادت قبول کرے تھے. اللہ بانی اندریز کے برکت پاوے توفیق آتے کا لہدافہ فرماوے. ابھی تک گھبرائیاں تو نہیں بیٹھیا مقدور نکا سپیکر دا منہ پر پھیر چا تھوڑا پچھلے مومن والے پاس تیرے شریک آپ سپیکر کو ہٹ بیٹھے کوئی نہیں تیرے مثال تبھی تک گھبرائیاں تو نہیں بیٹھے کوئی نہیں تنزوال کوئی نہیں تو عرض کر رہے ہو مقدوم ہمیں کب ہے تیری وصفوں کے رقم ہن پڑھو صلوات مولا دینا امتے بلند آواز ناول اللہم صلی علی محمد و آل محمد. اللہ عبادت قبول کرے. حاضرین دے اللہ گناہ معاف فرمائے. پچھلے تو سب مجلس سے آئے ود وے اچھا حیدر حقا کہ خدا وند تو ہے سلوات مولا دینا امتے بلند آواز ناول اللہم صلی علی محمد آل محمد. اللہ عبادت قبول فرمائے. امام جدا دانا ٹورا اللہ قبول فرمائے. سلامت رہو. مہربانی
پکھے دے اچھا ٹھیک ہاں تیرے ہی رحم جڑے فتوے کنے بچے و دو سلوات پڑھو کوثر ہے نبی کا کوثر ہے نبی کا ابن علی علی نارا مار رجب دلی دن ہم بابا پچھلے بابا جیت شبا سی چاچا بند سرکی دا جیت رشتہ دار امام حسین بادشاہ فرمائے بھین نال حج دی گل کیتی مولا فرمائے جیت رشتہ دار قریبی اور سوایا میں اکبر مویا منی اما دی جائی میں کو کہہ نہیں پر جا میں اکبر مویا منی اما دی جائی میں کو کہہ نہیں اگلا مصرا پڑھوں کیا مزہ آ لے غریباں دے کل زوار بلا دا قتل تھیا یہ گالوں دل گھبرایا کیڑی گالوں بیا ہر دی لاش دے وارس آئے میرا وارس کوئی نہیں بیڑ میں کل مری دریا میری لاش دے گھوڑے بھج دے اللہ عبادت قبول فرماوے حاضرین دے اللہ گناہ معاف فرماوے مالک اللہ بانی اندریز کے برکت پاوے پیر شہباز سنگھ کو اللہ مزید بخت اقبال اللہ عطا فرماوے سید سردار دے حکم تعمیل چادر ہوئے بانی اندریز کے جلا برکت پاوے اللہ حسین دے دادارا کو کہندا موتا ایک سلوات پڑھو اکھا صاف کر کے اللہم قصیدہ ایک پڑھو سی چاجا اختر با بابا بسم اللہ بسم اللہ ہن سلوات پڑھے کڑے اگو بعد قصیدے دو تو بعد میں صاحب پڑھ دوں سوایا میں اکبر مویا منی اما دی جائی میں کو کہہ نہیں پرچایا دل گھبرایا بیا
ਦੀਆਂ ਹਰ ਦੀ ਲਾਸ਼ ਦੇ ਵਾਰਸ ਆਏ ਮੈਂ ਵਾਰਸ ਕੋਈ ਨਹੀਂ ਆਬਾਦ ਰਹੋ ਤੁਹਾਡੇ ਬੱਚੇ ਜੀਵਨ ਹੱਕ ਬਣਦਾ ਹਾ ਮੁਸਲਮਾਨਾਂ ਦਾ ਜਿਹੜ ਵੇਲੇ ਕੁਸ ਗਿਆ ਹੁਸੈਨ ਹੱਕ ਬਣਦਾ ਹਾ ਮੁਸਲਮਾਨਾਂ ਦਾ ਜਿਹੜ ਵੇਲੇ ਕੁਸ ਗਿਆ ਹੁਸੈਨ ਮੁਸਲਮਾਨਾਂ ਦਾ ਹੱਕ ਬਣਦਾ ਹਾ ਜਿਹੜੇ ਵੇਲੇ ਇਮਾਮ ਹੁਸੈਨ ਚਾਚਾ ਸ਼ਹੀਦ ਥੀ ਗਏ ਹਨ ਨਾ ਕਿਹੜਾ ਹੱਕ ਬਣਦਾ ਅਲੀ ਦੀਆਂ ਧੀਆਂ ਕੋ ਵਤਨ ਪਹੁੰਚਾਵੇ ਨਾ ਪਾਣੀ ਪਿਲਵਾਵੇ ਨਾ ਗਰੀਬਾਂ ਦੀਆਂ ਲਾਸ਼ਾਂ ਕੋ ਦਫਨ ਕਰਨਾ ਇਵੇਂ ਗੱਲ ਹੈ ਹੱਕ ਬਣਦਾ ਹੈ ਨਾ ਕਿਉਂਕਿ ਜੰਗ ਤਾਂ ਮਰਦਾਂ ਨਾਲ ਆਈ ਚਾਚਾ ਇਮਾਮ ਦੀ ਸ਼ਹਾਦਤ ਤੋਂ ਬਾਅਦ ਤਾਂ ਬਾਈ ਜਾਨ ਜੰਗ ਤਾਂ ਮੁੱਕ ਗਈ ਹੱਕ ਬਣ ਜੀ ਧੀਆਂ ਦੇ ਪਰਦੇ ਹੋ ਨੀ ਵੱਧ ਸੁਣ ਮਤ ਪਿਆਂ ਦਾ ਹੱਕ ਬਣਦਾ ਹਾ ਮੁਸਲਮਾਨਾਂ ਦਾ ਜਿਹੜ ਵੇਲੇ ਕੁਸ ਗਿਆ ਹੁਸੈਨ ਫੌਜੀ ਹੱਟ ਵੰਜਣਾ ਮੁਕਾਣਾ ਲੈਣਾ ਪਾਣੀ ਪਿਲਵਾਵਣਾ ਅਲੀ ਦੀਆਂ ਧੀਆਂ ਕੋ ਵਤਨ ਪਹੁੰਚਾਵਣਾ ਲੇਕਿਨ ਮੇਰਾ ਲਗਾ ਗਰੀਬ ਦੇ ਕੁਸਣ ਤੋਂ ਬਾਅਦ ਇਹੋ ਜਿਹੀ ਭਾਵ ਲਈ ਲੈ ਸਾਰੇ ਖੇਮੇ ਇੱਕ ਵਾਰੀ ਠਹਿ ਪੈਣ ਇਵੇਂ ਅੱਗ ਲਈ ਨੇ ਬਿਸਮਿਲਾ ਕਰਾਂ ਬਾ ਬੁਝਾਵਣ ਵਾਲਾ ਤਾਂ ਰੀਹ ਕੋਈ ਨਾ ਅਲਾਮਾ ਮਜਲਸੀ ਅਲਹਿਰਾਮ ਲਿਖਦਨ ਜਿਹੜੇ ਗਰੀਬ ਦੀ ਸ਼ਹਾਦਤ ਥਈ ਜਦੋਂ ਮੌਲਾ ਦੀ ਸ਼ਹਾਦਤ ਥਈ ਹੈ ਨਾ ਚਾਚਾ ਹੁਣ ਘੜੀ ਵਲਾ ਵਲਾ ਨਾ ਦੇਖ ਬਾਈ ਕੁਛ ਹੁਣ ਮੈਂ ਤੁਹਾਡੇ ਪਾਰੋਂ ਬੋਲ ਮੈਂ ਕੋ ਆਖੇ ਤਾਂ ਹਲੇ ਸੁਣ ਜਮਾਤ ਦਾ ਬੰਦੇ ਜਿਹੜੇ ਮੋਹਰ ਰਿਸਾਲਤ ਦੇ ਸਵਾਰ ਕੋ ਸ਼ਹੀਦ ਕਰ ਛੁੜਾ ਲੈ ਨਾ ਮੌਲਾ ਹੁਸੈਨ ਕੋ ਅਲਾਮਾ ਮਜਲਸੀ ਸ਼ਬਾਦ ਸ਼ਾਹ ਸਾਰੇ ਮਸਲਕ ਦੇ ਆਲਮ ਹਨ ਉਹਨਾਂ ਲਿਖਿਆ ਹੈ ਜਦੋਂ ਗਰੀਬ ਦੀ ਸ਼ਹਾਦਤ ਥਈ ਇੱਕ ਚੀਜ਼ ਆਸਮਾਨ ਤੋਂ ਜ਼ਮੀਨ ਤੇ ਆਈ ਦੂਜੀ ਚੀਜ਼ ਜ਼ਮੀਨ ਤੋਂ ਆਸਮਾਨ ਤੋਂ ਗਈ ਅਲਾਮਾ ਸਾਹਿਬ ਲਿਖਿਆ ਹੈ ਤ੍ਰਿਜੀ ਉਹ ਸ਼ਾਇ ਆਈ ਜਿਹੜੀ ਗਰੀਬ ਦੇ ਇਰਦ ਗਿਰਦ ਚੱਕਰ ਲੈਂਦੀ ਰਹੀ ਅਲਾਮਾ ਮਜਲਸੀ ਲਿਖਿਆ ਤਰੇ ਚੀਜ਼ਾਂ ਦਾ ਹਵਾਲਾ ਦਿੱਤਾ ਫੇਰ ਜੀ ਕਿਹੜੀਆਂ ਤਰੇ ਪੁੱਛੇਗਾ ਅਲਾਮਾ ਕਿਹੜੀਆਂ ਤਰੇ ਚੀਜ਼ਾਂ ਉਹਨੇ ਫਰਮਾਇਆ ਜਿਹੜਾ ਆਸਮਾਨ ਤੋਂ ਜ਼ਮੀਨ ਤੇ ਆਏ ਉਹ ਜਬਰੀਲ ਅਮੀਨ ਆ ਜਿਹੜਾ ਤਾਜ ਲਹਾ ਕੇ ਦਵਦਾ ਕਦ ਕੋਤਲ ਅਲ ਮਜ਼ਲੂਮ ਬਿਸਮਿਲਾ ਕਰਾਂ ਜਿਹੜਾ ਜ਼ਮੀਨ ਤੋਂ ਆਸਮਾਨ ਡੁੱਗੀ ਹੈ ਗਰੀਬ ਦਾ ਜ਼ਖਮੀ ਸਰ ਹਾਇ ਕਰ ਛੁੜੇ ਜਿਹੜੀ ਇਰਦਾ ਗਿਰ ਚੱਕਰ ਲੈਂਦੀ ਰਹੀ ਅੱਲਾ ਰਾਸੀ ਦੀ ਤਸੀ ਵੇੜ ਆਈ ਜਿਹੜੀ ਅਦੀ ਚਾਂਦਣੀ ਰਾਤ ਪਹਿਲਾਂ ਦੀ ਹੈ ਚਾਦਰ ਲੁਟਵਾਈ ਬੈਠੀਆਂ ਤੇਰੇ ਯਤੀਮ ਹੀ ਨਹੀਂ ਲੱਭਦੇ ਭੇੜਾ ਔਖੀ ਵਧੀ ਗੁਲੈਂਦੀ ਲੰਬੇ ਮਸਾਹਿਬ ਇੱਥੇ ਕਸੀਦਾ ਪੜ੍ਹ ਗਏ ਨੂੰ ਵੱਧ ਮਸਾਹਿਬ ਚਾਚਾ ਕਸੀਦਾ ਪੜ੍ਹ ਗਏ ਨੂੰ ਵੱਧ ਮਸਾਹਿਬ ਰਾਜ ਇੱਕ ਸਲਵਾਤ ਪੜ੍ਹੋ ਸਾਰੇ ਸਾਹਿਬਾਨ ਪਹਿਲਾ ਮਸਾਹਿਬ ਪੜ੍ਹਦੇ ਇੱਕ ਸਲਵਾਤ ਸਾਰੇ ਪੜ੍ਹੋ ਕਬਰ ਚ ਪਤਾ ਲੱਗ ਸੀ ਹੁਸੈਨ ਦੀ ਅੰਮਾ ਇੱਕ ਇੱਕ ਹੰਜ ਦੀ ਕੀਮਤ ਇਤਨਾ ਦੇਸੀਆ ਨਬੀ ਮੁੱਲ ਨਾ ਪਾਸ ਮੈਂ ਦੁਆ ਕਰਦਾ ਅੱਲਾ ਇਬਾਦਤ ਕਬੂਲ ਫਰਮਾ ਬਾਨਿਆਂ ਦੇ ਰਿਜ਼ਕ ਚ ਬਰਕਤ ਹੋਵੇ ਮਜ਼ੀਦ ਅੱਲਾ ਇਤਫਾਕ ਦੇਵੇ ਕੋਈ ਕੰਮ ਰੂਹ ਜ਼ਮੀਨ ਤੇ ਬੰਦਾ ਖੜਦਾ
ਉਹਦਾ ਹਸੂਲ ਹੁੰਦਾ ਵੀ ਮੇਰਾ ਅੱਲਾਹ ਗੁਨਾਹ ਮਾਫ ਕਰੇ, ਇੱਥੇ ਖੈਰ ਹੋਵੇ ਅਤੇ ਅੱਗੋਂ ਦੀ ਖੈਰ ਹੋਵੇ, ਇੱਥੇ ਖੈਰ ਹੋਵੇ ਅਤੇ ਅੱਗੋਂ ਦੀ ਖੈਰ ਹੋਵੇ। ਬਾਬਾ ਸਾਰਾ ਪੜ੍ਹਦਾ ਹੁੰਦਾ ਮੁਸਲਮਾਨ ਬਿਰਾ ਫਿਰ ਨਹੀਂ, ਕਮਲਿਆਂ ਲਿਖਾਰ ਫਿਰ ਨਾ ਵਧਾ, ਪੀਰ ਉਹ ਬੜਾ ਜਿਹੜਾ ਇੱਥੇ ਕੰਮ ਆਵੀ ਅਤੇ ਹਸ਼ਰ ਦਾ ਜ਼ਾਮਿਨ ਹੋਵੇ। ਇੱਕ ਨਿੱਕਾ ਜਿਹੜਾ ਅਮਲ ਦੱਸਣਾ ਚਾਹੁੰਦਾ ਪਿਆ, ਨਸੀਹਤ ਹੀ ਕਸੀਦਾ ਹੈ ਜਾਂਦਾ ਹਿਦੀਆ ਆਖਰੀ ਬੰਦੇ ਤੱਕ ਸਲਵਾਤ ਪੜ੍ਹੋ। ਅੱਧੇ ਬੰਦਿਆਂ ਸਲਵਾਤ ਪੜ੍ਹੀ, ਅੱਧਿਆਂ ਸਲਿਆਲਾ ਹੋ ਤੋ ਜਗ ਸੁਣਦੇ ਬੈਠੇ ਦੋ ਦੋ ਜਗ ਉੱਤੇ ਸ਼ਾਹੀ ਹੈ ਅਲੀ ਦਿਆਂ ਲਾਲਾਂ ਦੀ ਜੰਨਤ ਤੱਕ ਮਿਲ ਵੈਸ ਮੂੰਹ ਜਾਨਤ ਥੀ ਆਖਾ ਮੰਨੇ ਗਰੀਬ ਦਾ ਮੇਰਾ ਨਿੱਕਾ ਵੀਰਾ ਹੈ ਉਹਦਾ ਲਿਖਿਆ ਕਸੀਦਾ ਜਿਹੜਾ ਪੜ੍ਹਦਾ ਹਰ ਦੇ ਸਾਨੀ ਆਖਰੀ ਬੰਦੇ ਦਾ ਤੱਕ ਤਵਜੋ ਪਿਆ ਦਾ ਦੋ ਜਗ ਉੱਤੇ ਸ਼ਾਹੀ ਹੈ ਅਲੀ ਦੀ ਅਲਾਲਾ ਦੀ ਜੰਨਤ ਤੱਕ ਮੈਂ ਵੈਸੀ ਤੂੰ ਮਾਤਾ ਮੈਂ ਹੁਸੈਨ ਆਬਾਦ ਰਹੋ ਪੀਰ ਉਹ ਬਣਾ ਵੱਧ ਪਿਆ ਦਾ ਜਿਹੜਾ ਇੱਥੇ ਕੰਮ ਆਵੀ ਹਸ਼ਰ ਦਾ ਲਾਲਾ ਤੁਸਾਂ ਮੇਰੇ ਨਾਲ ਲਾਲਾ ਇਨਤਿਹਾਨ ਤੇ ਦੇਖ ਕੀਤਾ ਵੇ ਅਸ਼ਰ ਦਾ ਜ਼ਾਮਿਨ ਹੋਵੇ। ਮੋਟੀ ਗੱਲ ਕਰੇ ਨਾ ਲਾਲਾ ਵਧੇ ਤੁਹਾਡੇ ਕੋਲੋਂ ਅੱਛਾ ਮੁਰਸ਼ਿਦ ਪੀਰ ਉਹ ਬਣਾ ਜਿਹੜੇ ਗੁਨਾਹਗਾਰ ਕੋ ਇੱਕ ਪਲ ਚ ਅਲਾਹ ਸਲਾਮ ਬਣਾ ਛੋੜੇ, ਇਹੋ ਕੁਝ ਹੁਣ ਸਾਰਾ ਕੁੰਜ ਕੇ ਇੱਕ ਲਾਫੇ ਬਾਬਾ ਸ਼ੇਰ ਸੁਣੋ ਹਲਾਲੀ ਮੋਲਿਆਂ ਦੇ ਹਾਠਰ ਵੰਜਨ ਮੈਂ ਬੇਦਾਨ ਨੂਰੀ ਚਰਾਗਾ ਜਲਾ ਜਾ ਪੀਰੀ ਨਾਨੂ ਬੜਾ ਚਾ ਨੂਰੀ ਚਰਾਗਾ ਜਲਾ ਜਾ ਪੀਰੀ ਨਾਨੂ ਬੜਾ ਚਾ ਨਬੀਆਂ ਦੇ ਮੁਸ਼ਕਲ ਕੁਸ਼ਾਈ ਆ ਤੂੰ ਵੀ ਸਰ ਕੋ ਝੁਕਾ ਚਾ ਆ ਤੂੰ ਵੀ ਸਰ ਕੋ ਚਾਹੇ ਹੁਰ ਚਪਣੇ ਸ਼ੇਰ ਹੈ ਔਖਾ ਭਾਵੇਂ ਤਾਂ ਮੇਰੇ ਨਾਲ ਭਿੜ ਗਈ ਹੋਏ ਸਿੱਧੀ ਨਾ ਹੋਵੇ ਤਾਂ ਤੁਹਾਡਾ ਹੱਕ ਭਿੜਨ ਬਣਦਾ ਹੈ। ਤਰਾਏ ਬੰਦੇ ਮੌਲਾ ਦੀ ਮਜਲਿਸ
بادشاہ این شیر دیتا ہے ڈھیر توجہ کرو ترائے بندے مولا دی مجلس وچ جنہاں دا مین کردار ہوندا ہے کتنے دی جہاد ترائے آکھو جا کوئی تھی نہ وے کیڑے کیڑے ذاکر مومن تے بانی بانی کیڑا ہے اسد عباس اسد عباس ہن تریہاں چ رول لئی تریے فٹ دے بندن پٹڑی تو لہ گئے نہیں ذاکری اے گال غازی عباس دی قدم تھوارے کو کہے نہیں کرنی پچھلے سن دے بیٹھے وے تریہاں چ رول ہے بابا جی میں اون دی شرح دسن نا بھائی این نہ کر تے این کر بھائی جڑا میں شعر دسنا مرشد بسم اللہ بانی مرشد شباز شاہ مری 78 دی پیدائش ہے اسے چھوٹے چھوٹے بال آسے چاچا اگے جی تھا مجلس ہوئے نا مرشد رات مارو تھیندا ہے نغارا وجدا ہے وجدا ہے دے ہوندا ہے نا مثال شام ملے نغارا وجدا ہے و دھمی ملے نغارا وجدا ہے جڑے بزرگ شو دے ٹور نائن سنگ دے گھر بیٹھے ہونا یا بند ٹر دی جاتے شباز سے نغارا سن کے رو پوندے ہیں ہائے سویرے حسین غریب دی مجلے سے بابا ہی میں کہا لے چاہتے ہیں خلوص علی مومنن ہی میں ہے بابا ہون چاستے ساری گالا آگے حسین دا واسطہ ہے ذاکر نہیں سننے ذکر سننا چاہیے شاہ جی ذاکر نہیں سننا چاہیے اسد عباس ذکر سننا چاہیے امیر ہے غریب ہے چھوٹا ہے بڑا ہے کریں دا تسائیں دا ذکر کھڑا ہے خوش نصیب ہے اتھا میں کہ سننا ہے جی تا مولا سجاد علیہ السلام خطیب شاعر دے سامنے تلے بہ کے بڑا دے دا بابے دا ذکر سننا ہے اچھا ذاکر ذاکران تے تا کوئی جہاں پیٹ تے کہر لتھا گڑے ذاکران تا امام حسین کو ڈرنا چھوڑ دیتا ہوئے میں چار دفعہ شام علی بی بی دے دوارا میں پچھلے مہینے والا چاچا این مہینے دے وی قوت میں مہینے کربلا سعودیہ نال اللہ تو سارے گن مہینے ایک بڑی گال سنو جڑی غریبان دے ذکر دو نمبری کریں دینا ان دی بخشش کوئی نہیں ہوئے ایویں بابا بابا دیکھو بے اساد ہیں سائیں حاضر ناظر ہیں امام سید الساجدین مجلس دے پچھو پچھو اخیر علی مومن چاہ باندھن پردے چ محمد دی دھی آوا شام علی بی بی بیٹھی ہوں دی بندہ وارساں دی موجودگی دے وچ اسد عباس سائیں نال دھوکھا کرے پائندا 15 بندے سڈیاں تے مان ہوئے تے امام حسین تے نہ ہوئے تے بندے دے جیون دا فائدہ تے کوئی نہیں نا ذاکر ذاکر مومن بانی بانی اگوتے تو اسد عباس نکے ایک بڑا عملی بھی دسا ہویا بھی ایک مومن سندا بیٹھے سال پورا بندہ شباز شاہ بندہ کٹھا کریں دے تھوڑا تھوڑا بھائی حسین دی پھوڑی بھی چھے تھا ایمیں اے بابا مجلے سالی رات ایک عمل ہے کام کار تو فارغ تھی کہ سمدے لے تہجد دا ٹائم ہوئے عشاء تو بعد شاہ جی دو رکھا تھا نماز دی نیت ہے بابے سارے دا نسا ہے نیت کریں دے نماز دی دو رکھا تھا نماز دعوت نامہ بی بی سین سیدہ قربت اللہ دو رکعت نماز اگو تے پوری زندگی میں تیرا بڑا بھرا میں حسین دا دوارا ہت بدی کھڑا یہ عمل جینیاں تے کرنے دو رکعت نماز مجلس پڑھن تو بعد رو کے دعا منگنی ہے محمد دی دھی آ میں اوکھے تھی کہ تیرے دھیاں پتراں دی پھوڑی وچھائیے آ دھیاں پتراں کو گھنا پرسا جان اے ہن تریے بندے اللہ واسطے دسو میرا تھوڑے پیروں سے آتے تریے بندے اپنے پیرے تو چکے نہیں ودے بندہ نخرا کرے جو میرے کو فلاڑا پڑ گئے میں او فلاڑے کو اتنے پیسے نہ ان تے نہیں مجھنا کیوں انہی وجہ ہے ڈھیر سارے بندے حسین بھائی جان شاہ جی برو دے محشر چاچا جڑے مولا علی کو پیش وانچی سے اختر عباس آخر مولا سڑ دے ہیں مر دے ہیں گل دے ہیں ساری مدد کرو
اسا ایڈے وڈے وڈے جلسے کرائے امام رو کے فرمائے سن انہاں کول صلہ واج منگو جنہاں دے دکھاوے واسطے کی دوے ہائے ہائے دکھاوے علی عبادت دا کوئی فائدہ نہیں ایک عمل دے سن دے پیاں آخری بندے تک توجہ میں پیا دا ذاکر تے مومن دے بانے تی گن یاری عجیب ہے ذاکر تے مومن دے بانے تی گن یاری عجیب ہے واقعی حسین غریب ہے قائم دی آمد قریب ہے قائم دی آمد قریب ہے نہ کوئی ریاکاری کر فقط عزاداری کر جنت تے گھومے ویسی نہ کوئی ریاکاری کر سلام علینا بابا فقط عزاداری کر ہاتھ بلند کر کے بول حاضری جنت تے گھومے ویسی نہ کوئی ریاکاری کتنے لجپالن کتنے لجپالن آ تو صحیح پتہ تو لگی کون ان کتنے سخین توجہ فرما میں پیادا دے سگ بڑے حیدر دا علی دی حبداری کر جنت تے گھومے ویسی تو سگ بڑے حیدر دا دل ٹھرے نا ہاتھ بلند کر کے بول حاضری جنت تے گھومے ویسی حسینیا حسینیا یزیدیا ترائے جنے نال تا ٹھیک تھے یہ بارو بیٹھے ہوئے انتے ناوے آن دے اتو ڈھائے پا شمیانا ہون اٹھو گھر ونجو بارو بیٹھے بسم اللہ لاکھ دفعہ چاچا بسم اللہ جی جی بسم اللہ سبحان اللہ بسم اللہ کیا بات ہو اے خدا جلوہ دکھا چا بارہویں سرکار دا سرکار دا
ਸਾਡੇ ਬੱਚੇ ਦੀ ਹੈਲੋ ਮੈਂ ਰੋਣ ਤਵੱਜੋ ਇਧਰ ਬੱਜਰ ਦਾ ਮੈਂ ਦਗਣਾ ਇੰਤੇ ਇੰਤੇ ਦੁਆ ਮੰਗੀ ਕਰ ਸ਼ਾਲਾ ਕਈ ਭੇਣ ਦਾ ਫਿਰਾ ਨਮਰੇ ਸ਼ਾਲਕਾ ਹੈ ਭੇਣ ਦਾ ਸ਼ਾਹ ਜੀ ਬੇਰਾ ਵੱਡੀ ਦੁਆ ਹੈ ਭਾਈ ਜਾਨ ਵੱਡੀ ਦੁਆ ਹੈ ਭੇਣ ਹੀ ਕੋ ਪਤਾ ਹੈ ਨਾ ਚਾਚਾ ਸਹੀ ਕਹਿ ਭੇਣ ਦਾ ਬੇਰਾ ਨਾ ਮਰੇ ਅਸਦ ਬਾਸ ਪੀਰ ਸਹੀ ਮੌਤ ਮੌਤ ਹੱਕ ਮੌਤ ਕੇ ਬਾਬਾ ਮੌਤ ਅਗਲੀ ਦੁਆ ਮੰਗੀ ਕਰ ਜੇ ਫਿਰਾ ਤੇ ਮੌਤ ਆਵੇ ਵਚਾ ਲਾਉਂਦੀ ਭੇਣ ਫਿਰਾ ਤੂੰ ਪਹਿਲੇ ਮਰੋਨੇ ਮੈਂ ਸਦਕਾ ਵਜਾ ਹੁਸੈਨ ਦੀ ਭੇਣ ਤੂੰ ਸਫਰੀ ਕੋਈ ਨਾ ਭੇਣੀ ਤਰਾਇਲ ਫਿਰਾ ਮਰੀ ਦਰ ਹੁਸੈਨ ਜਿਹਾ ਮੇਰਾ ਬਿਸਮਿਲਾ ਕਰਾ ਹੁਸੈਨ ਜਿਹਾ ਮੇਰਾ ਮਰੀਂਦਾ ਰੇ ਬੇਰਾਵਾਂ ਕੋਲ ਆਈਆਂ ਨਹੀਂ ਆਈਆਂ ਨਹੀਂ ਗਾਲ ਸ਼ਾਹ ਜੀ ਇਹ ਵਧੀ ਆਈਆਂ ਨਹੀਂ ਹੁਸੈਨ ਦਾ ਵਾਸਤਾ ਵੀ ਜਵਾਬ ਦਿਓ ਆਈਆਂ ਨਹੀਂ ਜਾਂ ਆਵਣ ਕਹਿਣੇ ਦਿੱਤਾ ਥੋੜ੍ਹਾ ਜਿਹਾ ਮੇਰੇ ਬੇਟਾ ਹੈ ਵੀ ਹੋਵੇ ਮੌਲਾ ਜ਼ਿੰਦਗੀ ਦੇ ਦੂਸਰੇ ਦਿਨ ਪਾਸੇ ਨਾਲ ਹੀ ਸਈਅਤ ਸਾਹਮਣੇ ਸਈਅਤ ਦੂਜੇ ਦੀ ਚਾਚਾ ਦੂਜੇ ਦੀ ਰਿਸਾਲਤ ਮਾ ਮੁਹੰਮਦ ਦੇ ਨਵਾਸੀਆਂ ਉਹਨਾਂ ਦੇ ਹੱਥੀ ਨੇ ਪਿੱਛੂ ਵਧਾਏ ਨੇ ਆਏ ਚੱਕਰੋ ਅਸਾਂ ਦੇ ਪਸੇ ਕਰਦੇ ਨੇ ਪਿੱਛੂ ਵੱਧੇ ਹੋਏ ਮਲੰਗ ਬਾਬਾ ਬੇਪਲਾਣੇ ਉੱਠ ਕਿਹੜੇ ਉੱਠ ਕੰਡੋ ਰਾਣੇ ਉੱਠ ਕੰਡੋ ਰਾਣੇ ਉੱਠ ਵੀਰਾ ਦੀ ਮਗਦਲ ਚੁਆ ਗੁਜ਼ਰੀ ਉੱਠਦੀ ਕਣ ਤੇ ਬੈਠੀ ਜਾ ਤੇ ਪੁੱਛਾ ਸਜਾ ਦੇ ਕਨੀਆਂ ਲਾਸ਼ਨ ਗੈਰਾ ਦੇ ਮਰੀਜ਼ ਫਰਮਾਇਆ ਅੰਮਾ ਨੀ ਵੀ ਸੁਝਾਤਾ ਕੋਈ ਪੁੱਤਰੀ ਕੋ ਫਿਰਾਈ ਕੋ ਫਿਰਾ ਦਾ ਮਹਿਮਾਨੀ ਕਿਆ ਬਾਤ ਹੈ ਬਿਸਮਿਲਾ ਅੰਮਾ ਇਹ ਜਿਹੜੇ ਸੁੱਤੇ ਪੈਣ ਕੋਈ ਪੁੱਤਰ ਤੇਰਾ ਫਿਰਾ ਆਈ ਕੋ ਫਿਰਾ ਦਾ ਮਹਿਮਾਨ ਹੀ ਬਿਸਮਿਲਾ ਕਰਾਂ ਅੱਛਾ ਮੇਰਾ ਫਿਰਾ ਮਹਿਮਾਨਾਂ ਨਾਲ ਇੱਥੇ ਹੀ ਸੁੱਤਾ ਪਏ ਇਮਾਮ ਫਰਮਾਇਆ ਬੀਬੀਆਂ ਦੇ ਜਿਹੜੇ ਮੈਂ ਕੁਛ ਸ਼ਾਮ ਕਿੱਦੀ ਬੰਦਣ ਇਹਨਾਂ ਕੋ ਆਖ ਦਿਆ ਦਾ ਲਈ ਵਿਰਾ ਬੋਈ ਤੇ ਇਤਨੀ ਮਿੰਨਤ ਲਾਓ ਮੈਨੇ ਉੱਠ ਪਿਲਾਓ ਬੀਬੀਆਂ ਦੇ ਲਹਦੀਆਂ ਵੱਜ ਕੇ ਨਦੀਆਂ ਦੇ ਖੱਬਰ ਜਬਰੀਲ ਦਾ ਸਵਾਰ ਪੁੱਤਰਾਂ ਨਾਲ ਸੁੱਤਾ ਕਿਵੇਂ ਪੈ ਕਿਆ ਬਾਤ ਹੈ ਭਾਈ ਸੁਣੇ ਲਾ ਸਿੰਨਾ ਕਿਹੜਾ ਸਵਾਰ ਪਰ ਜਬਰੀਲ ਦਾ ਸਵਾਰ ਪੁੱਤਰਾਂ ਨਾਲ ਕਿਵੇਂ ਸੁੱਤਾ ਪਏ ਬਾਲਾ ਤੁਹਾਡੀ ਜ਼ਿੰਦਗੀ ਕਰੇ ਭਾਈ ਜਾਨ ਬੀਬੇ ਦੇ ਲਹਿੰਦੀਆਂ ਅੱਛਾ ਜਿਹੜਾ ਦਾ ਜ਼ਾਕਰੀ ਫਾਨ ਹੈ ਉਹਦੇ ਤੇ ਬੇਸ਼ੁਮਾਰ ਦਿਲ ਦੇ ਦਰਦ ਨਾ ਸ਼ਾਜੀ ਦਾ ਬੀਬੇ ਦੇ ਲਹਿੰਦੀਆਂ ਵੰਜ ਕੇ ਦੇਦੀਆਂ ਦੇਖਾ ਜਿਹੜਾ ਪਰੇ ਜਬਰੀਲ ਦਾ ਸਵਾਰ ਹੈ ਮੁਹੰਮਦ ਦੇ ਮੋਹਰ ਦਾ ਸਵਾਰ ਹੈ ਉਹ ਪੁੱਤਰਾਂ ਨਾਲ ਦੇਖਾਂ ਤਾਂ ਸਹੀ ਦੇਖਾ ਸੰਗਰੇ ਦੇ ਗਰਮ ਰੇਤ ਤੇ ਕਿਵੇਂ ਸੁੱਤਾ ਇਮਾਮ ਫਰਮਾਏ ਇਮਾਮ ਪੁੱਛੇ ਜਿਹੜਾ ਫੁੱਫੀ ਹੁਕਮ ਦਿੱਤਾ ਨਾ ਜੀ ਇਹਨਾਂ ਕੋ ਇਮਾਮ ਫਰਮਾਏ ਮਰੀਆਂ ਫੁੱਫੀਆਂ ਰੋਂਦੀਆਂ ਜਿਤਨੀ ਦੇਰ ਪੜਸਾ ਨਾ ਸ਼ਾਹ ਜੀ ਬੋਲਣ ਦਾ ਨਾ ਅਕਸਾ ਦੇਖਣ ਦੀ ਨਾ ਅਕਸਾ
ਇਹੀ ਕਲਮ ਤੇ ਦਿਲ ਦੁੱਖੇ ਦਾਇ ਕਰ ਛੁੜਾਏ ਮੇਰੀ ਨੌਕਰੀ ਪੂਰੀ। ਇਮਾਮ ਫਰਮਾਏ ਮੇਰੀਆਂ ਫੁੱਫੀਆਂ ਰੋਂਦੀਆਂ, ਮੇਰੀਆਂ ਫੁੱਫੀਆਂ ਬਿਰਾਵਾਂ ਕੋ ਰੋਂਦੀਆਂ, ਮਾਮਾ ਭੈਣ ਤੁਸੀਂ ਹਾਇ ਜ਼ਰੂਰ ਕਰਾਏ। ਇਮਾਮ ਫਰਮਾਏ ਮੇਰੀਆਂ ਫੁੱਫੀਆਂ ਰੋਂਦੀਆਂ, ਕਮੀਨਾ ਦਿਨ ਕਹਿਦੀ ਸਾ ਕੋਲ ਟਾਈਮ ਕੋਈ ਨਹੀਂ, ਉੱਡਦੀ ਕਣ ਤੇ ਦੜ ਪਿਆ ਦੀਆਂ ਸਜਾ ਜਿਨਾ ਮੇਲਾ ਲੈ ਫਿਰਾ ਵਰੀ ਵੰਜਣ ਕੋਈ ਟਾਈਮ ਨੀ ਵਹਦਾ ਜੋਦੀ ਜਿਹੜਾ ਕਲ ਹੋ ਗਾ ਗੁੱਡਾ ਇਹੋ ਮੇਲਾ ਫਿਰਾ ਹੈ ਇਹੋ ਅਕਬਰ ਦਾ ਲਖਮੀ ਬਾਬਾ ਹੈ। ਟਾਈਮ ਕੋਈ ਨੀ ਮਲੰਗ ਬਾਬਾ ਅਲੀ ਦੀ ਧੀ ਕੋ ਜਲਾ ਲਾਏ। ਬੀਬੀ ਫਰਮਾਏ ਨਹੀਂ ਵਹਿੰਦੀ, ਸ਼ਾਹਜੀ ਤੁਹਾਡੀ ਡਾਡੀ ਫਰਮਾਏ ਮੈਂ ਨਾ ਹੋਵੈਂਦੀ ਸ਼ਾਮ। ਬੀਬੀ ਆਖੋ ਤੁਹਾਡੇ ਜੁਰਤ ਹੈ ਤਾਂ ਮੈਂ ਕੋ ਖਿਨ ਵਾਜੋ ਨਹੀਂ, ਮੈਂ ਕੋ ਤੁਹਾਡੀ ਕਹਿ ਦੇਣਾ ਹੁੰਦੀ, ਨਾਲੇ ਮੈਂ ਬਿਰਾ ਦੀ ਮੁਹੱਬਤ ਦੇ ਜ਼ੇਵਰ ਪਾ ਦੀ ਖੜੀ ਹਾਂ। ਨਹੀਂ ਵਹਿੰਦੀ ਨਹੀਂ ਵਹਿੰਦੀ, ਕਿਆ ਕਹਿਚਨ ਬੀਬੀ ਕੀ ਕਰਨੀ ਆ, ਨਾ ਵਹਿੰਦੀ ਸ਼ਾਮ ਨਹੀਂ ਵਹਿੰਦੀ ਲਾਹਦੀਆਂ ਹੁਣੀ ਲਫ਼ਜ਼ ਤੇ ਪਤਾ ਨਹੀਂ ਜਦ ਸਮਝ ਆਵੇ ਉਹ ਬੰਦਾ ਹੈ ਜ਼ਰੂਰ ਕਰੇ। ਬੀਬੀਆਂ ਦੇ ਲਾਹਦੀਆਂ ਮਾਫ ਕਰਾਇ ਕਹਿੰਦਾ ਦਿਲ ਦੁਖੇ ਲਾਹਦੀ ਆ ਕੈਲੀ ਦੀਦੀ ਖੜੇ ਉੜ ਤੂੰ ਲਹਿ ਪਈ। ਬਾਬਾ ਸਾਡਾ ਪੜਦਾ ਆਉਂਦਾ ਹਵਾਨਾ ਦੀਆਂ ਗੋਲੀਆਂ ਜ਼ਮੀਨ ਤੇ ਨਹਿ ਨਾਈਆਂ ਪਹਿਲੇ ਲਹਿ ਪਈ ਲਹਿ ਪਈ, ਹੁਣ ਜ਼ਾਕਿਰ ਪੜਦੇ ਨੇ ਅਖਤਰ ਜਿਵੇਂ ਝੜ ਪਈ ਅਸਦ ਬਾਦ ਪੀਰ ਸ਼ਬਾਦ ਸਿੰਘ ਅਲਾ ਢੇਰ ਰੰਗ ਲਾਵਨੇ ਮੁਰਸ਼ਿਦਾ ਦਾ ਜ਼ਾਕਿਰਾ ਦਿਨ ਜੋ ਝੜ ਪਈ ਜਿਵੇਂ ਅਬਾਸ ਜਣਾ ਹਾ ਹੱਥ ਬੱਧੇ ਹੋਏ ਅਲੀ ਦੀ ਧੀ ਦੇ ਊਠ ਦਾ ਕੱਦ ਬੁਲੰਦ ਹੁੰਦਾ ਹੈ ਜਾਣ ਪਈ। ਲੇਕਿਨ ਇੱਥਾਂ ਜ਼ਾਕਰਾਂ ਦੀ ਜ਼ਾਕਰੀ ਔਰ ਹਾਫਿਜ਼ ਮੁਹੰਮਦ ਅਲੀ ਖਾਨ ਦੀ ਜ਼ਾਕਰੀ ਫਰਕ ਹੈ। ਇੱਥੋਂ ਤਾਂ ਬੰਦੇ ਦੇ ਦਿਲਾਂ ਦੇ ਉੱਤੇ ਨਕਸ਼ੇ ਬਲੋਚ ਦੀ ਜ਼ਾਕਰੀ ਮੁਹੰਮਦ ਅਲੀ ਖਾਨ ਮੇਰਾ ਬਾਬਾ ਪੜਦਾ ਹੁੰਦਾ ਹੀ ਅਬੂ ਤੁਰਾਬ ਦੀ ਧੀ ਹੈ। ਬੋਲੋ ਬਾਈ ਅਲੀ ਕੌਣ ਹੈ? ਅਬੂ ਤੁਰਾਬ ਹੈ ਨਾ, ਮਿੱਟੀ ਦਾ ਬਾਪ ਹੈ ਅਲੀ ਅਬੂ ਤੁਰਾਬ ਦੀ ਧੀ। ਕਰਬਲਾ ਦੀ ਤੁਰਾਬ ਮਿੱਟੀ ਅਲੀ ਦੀ ਧੀ ਕੋ ਔਖਾ ਲਾਂਦਾ ਰਿਠਾ ਜ਼ਮੀਨ ਬੁਲੰਦ ਹੋਣਾ ਸ਼ੁਰੂ ਹੋਈ ਐਡੀ ਬੁਲੰਦ ਆਈਏ ਉੜਦੇ ਕਦ ਬਰਾਬਰ ਹੋਈਏ ਅਲੀ ਦੀ ਧੀ ਰੁਦੇ ਦਲਾਲ ਆਰਾਮ ਨਾਲ ਲਹਿ ਪਈ। ਇਹ ਵੀ ਸੋਹਣੀ ਜ਼ਾਕਰੀ ਹੈ ਨਾ, ਇਸ਼ਾਰੇ ਦੀ ਜ਼ਾਕਰੀ ਇਵੇਂ ਹੁੰਦੀ ਵੀ ਬਾਬਾ ਲਹਿ ਪਈ। ਲਾਹਣ ਤੋਂ ਬਾਅਦ ਵਤ ਕੀ ਕਰਿਆ ਮੇਰੇ ਮਾਵਾਂ ਭੈਣੇ ਸਾਹਮਣੇ ਬੈਠੀਆਂ ਸੈਣੀ ਬੀਬੀਆਂ ਸਹੀ ਆਦਾਦੀਆਂ ਸਨ ਮਾਵਾਂ ਭੈਣਾਂ ਭਾਈ ਜਾਨ ਬਿਰਾਵਾਂ ਦੀਆਂ ਲਾਸ਼ਾਂ ਦੇ ਚਾਚਾ ਕੋਲ ਜੋ ਖੜੇ ਉੱਠ ਤੂੰ ਡਿੱਠੇ ਸੁੱਤੇ ਪਏ ਖੜੇ ਉੱਠ ਤੂੰ ਲਹਿ ਪਏ ਵਤ ਕੀ ਕਰਿਆ ਉੱਠ ਤੂੰ ਲਹਿ ਜੋ ਪਈ ਵਤ ਉੱਠੀ ਪੋਵਿਆ ਬਿਰਾ ਕੋਲ ਲੱਗੀ ਆਵਿਆ ਲੱਗੀ ਆਈ ਨਾ ਆਈ ਕਿਉਂ ਬਿਰਾ ਦੇ ਦਈ ਨਉ ਦਵਾ ਜ਼ਮੀਨ ਤੇ ਬੈਠੀ ਵਤ ਉੱਡੀ ਹਾਂ ਜ਼ਰੂਰ ਕਰਾਏ ਨੂੰ ਮੇਰੀਆਂ ਮਾਵਾਂ ਮਿਲ ਬੈਠੀਆਂ ਨੇ ਅੱਲਾ ਜਾਣਦਾ ਹੈ ਸੱਤਵਾਂ ਕਦਮ ਚਾਏ ਫਿਰਾ ਉਹਦਾ ਸੱਜਾ ਹੱਥ ਨਜ਼ਰ ਆਏ ਹੱਥ ਉਹੀ ਜਿਹਦੀਆਂ ਉਂਗਲੀਆਂ ਚਾਰ ਆਦੀਆਂ ਮਦੀਨੇ ਵਾਲਾ ਹੁਸੈਨ ਤੂੰ ਏ ਅਕਬਰ ਦਾ ਬਾਬਾ ਤੂੰ ਏ ਆਂਦੀ ਉੜਦੀ ਸਮਝਾਵਾਂ ਥੋੜ੍ਹਾ ਜਿਹਾ ਭਾਈ ਜਾਨ ਇਹ ਇਬਤਦਾ ਅਦਾਕਰੀ ਦੇ ਵਿੱਚ ਸ਼ਾਹ ਜੀ ਤੇ ਬਹੁ ਬੜਾ ਸੀ ਹੁਣ ਘੱਟ ਵੱਧ ਮੌਲਾ ਦੀ ਇਮਾਮੇ ਜ਼ਮਾਨਾ ਦੀ ਤਰਫੋਂ ਲੰਗਰ ਦੀ ਮੂੰਹ ਰੋਂਦੀ ਹੈ। ਬਾਬਾ ਸਾਡਾ ਪੜਦਾ ਹੁੰਦਾ ਸੀ ਦੂਰ ਦਿਵਸ ਦੀ ਭੈਣ ਹੋਏ ਕਿੱਥੋਂ ਦੀ ਕਿੱਥੋਂ ਦੀ ਦੂਰ ਦਿਵਸ ਦੀ ਇਹ ਗੁਠਾ ਮੈਂ ਓਏ ਸੁਜਾਗ ਸੀ ਮੈਂ ਖੇਲਣਾ ਮੇਰਾ ਪੁੱਤਰ ਬੰਮਾ ਸਾਹਿਬ ਦੂਰ ਦਿਵਸ ਦੀ
ਮਾਵਾਂ ਭੈਣਾਂ ਦੂਰ ਦਿਵਸ ਦੀ ਭੈਣ ਹੋਵੇ, ਮਕਸਦ ਭੈਣ ਹੋਵੇ ਭੇਰਾਵਾਂ ਦੀ, ਉਹਦੀ ਸ਼ਾਦੀ ਪਰੇ ਥਈ ਹੋਏ। ਅਚਾਨਕ ਇਤਲਾ ਮਿਲਸ ਕਿਹੜੀ ਤੈਨੂੰ ਭੇਰਾ ਮਾਰ ਗਏ। ਹੁਣ ਹਰ ਬੰਦਾ ਸਮਝੇ ਸੀ, ਮੇਰੇ ਤੇ ਕੋਈ ਗਿਲਾ ਨਾ ਹੋ ਸੀ, ਮੈਂ ਆਪਣੀ ਜਾਣ ਅੰਗਲੀ ਬਨ ਬਨ ਸਮਝਾ ਭੇਣ ਕੋ ਕਿਹੜੀ ਇਤਲਾ ਮਿਲੇ ਜੋ ਤੇਰਾ ਭਰਾ ਅੱਲਾ ਨਾ ਕਰੇ ਜੋ ਮਰ ਗਏ। ਜਿਤਨੀ ਸਿਆਣੀ ਹੋਵੇ ਦਾਨਾ ਹੋ ਸੀ ਘਰਾਂ ਦੇ ਜੰਦਰੇ, ਇਸ ਗੱਲ ਦੀ ਗਵੇ ਮੇਰੀਆਂ ਮਾਵਾਂ ਭੈਣਾਂ ਦੇ ਸੇ, ਜਿਹੜੀ ਸਿਆਣੀ ਹੋਵੇ ਦਨਾ ਮੁਲਕਾਂ ਦੀ ਹੋਵੇ ਭੇਣ ਕੋ ਸ਼ਾਹ ਜੀ ਭਰਾ ਦੀ ਮੌਤ ਦਾ ਪਤਾ ਲੱਗੇ ਜੰਦਰੇ ਭੁੱਲ ਵੈਂਦੇ। ਹੱਥ ਰੱਖੀ ਸ਼ੈ ਹੱਥ ਮਰੇ ਸੀ ਲੇਕਿਨ ਨਫਸੀ ਨਹੀਂ ਕੁਛ ਨਹੀਂ ਦਿਸਦੀ ਜਿੱਥੇ ਖੜੀ ਹੋਏ ਵਿਰਾਲ ਪਾਸੇ ਬਚ ਪਾਉਂਦੀ ਹੈ ਮਈ ਵਦਾ ਕਹਿ ਦਿਓ ਬਾਲਾ ਨੱਥੀ ਮੈਂ ਭੇਣ ਆਉਂਦੀ ਪਈ। ਬੋਲੋ ਤੱਕ ਹੁਸੈਨ ਦਾ ਵਾਸਤੇ ਬੋਲੋ, ਇਵੇਂ ਗੱਲ ਹੈ ਮਾਵਾਂ ਮਾਵਾਂ ਭੈਣਾਂ ਭੇਣ ਕੋ ਵਿਰਾਲ ਦੀ ਮੌਤ ਦਾ ਸੁਣਿਆ ਕਛ ਨਹੀਂ ਦਿਸਦੀ ਬਜ ਪਾਉਂਦੀ ਹੈ ਇਵੇਂ। ਮੈਂ ਸ਼ਾਹ ਜੀ ਸਾਡੇ ਇਲਾਕੇ ਸਹਿਦਾ ਕੋਲ ਕਤਲ ਥਾਏ, ਮੈਂ ਕੋ ਆਖਾਂ ਨੇ ਅੱਲਾ ਬਸ਼ਕੇ ਵਾਲੇ ਮੇਰੀ ਮਾਂ ਜੀ ਦੀ ਬੀਬੀਆਂ ਸਹੀ ਆਜ਼ਾਦੀਆਂ ਆਈਆਂ ਸਾਡੇ ਘਰ ਸ਼ਾਹ ਜੀ, ਮੈਂ ਕੋ ਆਖੋ ਨੇ ਮੇਰੀ ਅੰਮਾ ਕੋ ਬੇ ਪੁੱਤਰ ਕੋ ਆਖ ਅਗਲੇ ਮੋਮੇ ਨੇ ਉਹਨਾਂ ਕੋ ਆਖ ਸਕੂ ਕਤਲ ਦਾ ਬਦਲਾ ਸਕੇ ਦਿਓ ਕੁਝ ਨਾ ਦੇ ਸਕਦੇ ਸਕ ਮਾਫ ਕਰ ਦਿਓ। ਮੈਂ ਉੱਥੇ ਗਈਆਂ ਬੀਬੀਆਂ ਸਹੀ ਆਜ਼ਾਦੀਆਂ ਜੋ ਆਈਆਂ ਉਹ ਜਿਹਨਾਂ ਕੋਲ ਕਤਲ ਉਹਨਾਂ ਕਸਾ ਕੀਤਾ ਨਹੀਂ ਤੇ ਬਾਈ ਚਾਂਸ ਥੀ ਗਿਆ ਉਹ ਗੋਲੀ ਦੇ ਦੇ ਬੈਠੇ ਪਿਸਤੌਲ ਦੇ ਹੱਥ ਛੁੱਟੀ ਤੇ ਲੱਗ ਗਈ ਤੇ ਬੰਦਾ ਅਖਤਰ ਮਰ ਗਿਆ। ਮੈਂ ਉਹਨਾਂ ਦੇ ਘਰ ਗਿਆ, ਉਹਦਾ ਜਿਹੜਾ ਮੁਦਈ ਹਾ ਪਰਚੇ ਦਾ ਉਹਦਾ ਸਾਲਾ ਆਈ, ਮੈਂ ਉਹਦੇ ਘਰ ਗਿਆ, ਉਹ ਆਖਿਆ ਜਿਹੜਾ ਮੋਏ ਨਾ ਉਹ ਵਿਰਾ ਇੱਕੋ ਹੀ ਤੇ ਉਹਦੀ ਭੈਣ ਇੱਕ ਆਈ। ਉਹ ਆਖਿਆ ਜਿਹੜੀ ਮੇਰੀ ਘਰ ਵਾਲੀ ਸੀ ਘਰ ਬੈਠਿਆ ਸੀ ਜੇ ਸਾਕੂ ਪਤਾ ਲੱਗੇ ਮੇਰੀ ਭੈਣ ਮੇਰੀ ਘਰ ਵਾਲੀ ਕੋ ਜੋ ਤੇਰੇ ਵਿਰਾ ਕੋ ਗੋਲੀ ਲੱਗੀ ਹੈ ਮਰ ਗਏ। ਆ ਤਾਂ ਮੇਰੇ ਛੀ ਪੁੱਤਰੇ ਮਾਂ ਕੋ ਨਪੇਂਦੇ ਅੰਮਾ ਮੋਟਰਸਾਈਕਲ ਤੇ ਬਏ ਅੰਮਾ ਕਾਰ ਆਖਣ ਸਾਰੀ ਆਦਨ ਕਾਰ ਤੇ ਬਏ ਲੱਗਣ ਮੇਰੀ ਘਰ ਵਾਲੀ ਕੁਛ ਨਹੀਂ ਦਿੱਤੀ ਆਓ ਜੜੇ ਚੁ ਬੰਨੇ ਖਾ ਲਿਆ ਤੂੰ ਭਾਈ। ਸਮਝਾਵਣ ਦਾ ਮਕਸਦ ਆਈ ਕੋਈ ਬੰਦਾ ਰਹਿ ਨਾ ਵਜੇ ਅੱਲਾ ਗਵਾਹ ਹੈ ਮੇਣ ਭਾਜਪੋਨੀ ਨੂੰ ਜਨਾਜ਼ੇ ਦਾ ਐਲਾਨ ਹੋਵੇ ਇਤਨੇ ਵਜੇ ਮਲੰਗ ਬਾਬਾ ਜਨਾਜ਼ਾ ਹੋ ਸੀ ਲੋਕ ਜਮ੍ਹਾਂ ਹੋਏ ਦਿਲ ਜਨਾਜ਼ਾ ਟਾਈਮ ਤੇ ਭਰਾਓ ਦਾ ਪੜ ਚੁਣੇ ਦਿਲ ਮੇਣ ਦਾ ਸਬਰ ਦੇ ਰੋਏ ਅੱਲਾ ਦੀ ਕਸਮ ਹੈ ਨਾਮਪੁਰ ਦੇ ਆਸ ਪਾਸ ਦੇ ਇਲਾਕੇ ਦੇ ਲੋਕਾਂ ਜਨਾਜ਼ੇ ਤੋਂ ਬਾਅਦ ਸਾਜੀ ਘਰ ਮਈਅਤ ਤੁਸੀਂ ਪੇਸ਼ ਨਮਾਓ ਦੀਵੇ ਜਨਾਜ਼ੇ ਤੋਂ ਬਾਅਦ ਘਰ ਮਈਅਤ ਨਹੀਂ ਨਿੰਦੇ ਕਬਰਿਸਤਾਨ ਵੰਜ ਕੇ ਕਈ ਕਈ ਘੰਟੇ ਭੈਣ ਦੇ ਇੰਤਜ਼ਾਰ ਵਿੱਚ ਬੰਦੇ ਫਿਰਾ ਦਾ ਮਈਅਤ ਰੱਖਦੇ ਲੈ ਹੋ ਮੈਂ ਕੁਯਾਲੀ ਦੀ ਕਸਮ ਹੈ ਜਨ ਦੂਰ ਦਿਵਸ ਦੀ ਭੇਣ ਫਿਰਾ ਦੇ ਜਨਾਜ਼ੇ ਤੇ ਆ ਪਹੁੰਚੇ ਭਾਵੇਂ ਜਿਤਨੇ ਲੋਕ ਮਾਵਲ ਮੋਡਾ ਲਾ ਕਨ ਰਸਤਾ ਨਾ ਗਰੀਬ ਦੀ ਭੀੜ ਆ ਗਈ ਹੈ ਮੈਂ ਸਦਕੇ ਵਜਾ ਹੁਸੈਨ ਦੀ ਮੇੜ ਤੂੰ ਸਫਰ ਕੋਈ ਨਾ ਭੇੜੀ ਤਰਾਇਆ ਵਿਰਾ ਮਰੀ ਨਾ ਰੇ ਫਿਰਾਵਾ ਖੋਲਾਇਆ ਨਹੀਂ ਔਖੀ ਆਈ ਪੱਥਰਾਂ ਦੇ ਢੇਰ ਦੇ ਕੋਲੋਂ ਬਾਬਾ ਸਾਡਾ ਪੜਦਾ ਹੁੰਦਾ ਈ ਨਿੱਕੀ ਭੇਣ ਕੋਲ ਪੁੱਛਿਆ ਡਿੱਟਾ ਕੱਲ ਲੱਥਾ ਤਾਈ ਥਾਈਆਂ ਪੱਥਰਾਂ ਦੇ ਢੇਰ ਦੇ ਹੇਠੋਂ ਆਵਾਜ਼ ਈ ਨੇੜੇ ਆਈ ਖੜੀ ਏ ਹੁਕਮ ਨੀ ਤੋ ਜ਼ਾਕਰ ਪੜਦੇ ਨੇ ਅਰਕਾਂ ਨਾਲ ਤੀਰ ਤੇ ਪੱਥਰ ਨਾ ਓਲੇ ਲਾਮਰ ਦੀ ਧੀ ਪੱਥਰਾਂ ਕੋ ਹੁਕਮ ਦਿੱਤਾ ਮੇਰੇ ਭਰਾ ਦੀ ਲਾਸ਼ ਛੋੜੋ ਤੀਰ ਤੇ ਪੱਥਰ ਹੱਡੇ ਇਮਾਮ ਦੀ ਲਾਸ਼ ਬਰਾਮਦ ਹੋਈ ਗੱਲ ਚੁਮਕੇ ਦੇ ਬੋਲ ਮਦੀਨੇ ਵਾਲਾ ਹੁਸੈਨ ਤੂੰ ਏ ਅਕਬਰ ਦਾ ਬਾਬਾ ਤੂੰ ਏ ਜੇ ਕੋ ਅੰਮਾ ਔਖਾ ਪਾ ਲੈ ਜਾਂਦੇ ਬਚੜੇ ਕੁਸ ਗਏ ਉਹ ਹੁਸੈਨ ਤੂੰ ਏ ਸ਼ਬੀਰ ਨਹੀਂ ਬੋਲੇ ਅਹਿਮਦ ਭਾਈ ਭੱਟੀ ਮਰੂਮ ਪੜਦਾ ਹੁੰਦਾ ਫਿਰਾ ਉਹਦਾ ਗੱਲ ਚੁਮਕਿਆ ਦੇ ਨਹੀਂ ਮੁਲਦਾ ਜਾਗੀਰ
میں نیک میں ہاتھ رج گئے. میں پوری کوشش کی تھی بندے ہر تے میں صاحب دا ساری بھی رومون بس جی بسم اللہ یہ ہن خلوص نال چاچا پھوڑی ہنج تے مقدر دی پر پنی خیرات دے ہوندا ہے بے جتنے ہن انہاں تے مصائب دا اثر ضرور ہے. وٹی صاحب پڑھ دیندے ہیں گل چم کیا دی نہ بولیندا جاگیر دا مانی چاچا صابر حسین شاہ دی قبر چاندنی ہوئے اور میرا بابا پڑھدا ہوندا ہے بھرا دا گل چم کیا دی نہ بولیندا میں کوئی سال ٹکنا ہے گرمی ہے نیندر دا حملہ ہے نا نہ بولیندا میں کوئی سال ٹکنا ہے میرے تو دیکھ میرے ہاتھ روج گئے میں کوئی ہکے وین دی اجازت ملی پھر ہی کھڑی جدہ گلہ کی تس پھر آن آل بولیے نا پہلے تو امام دی لاش سامنے سرکار ستے پہن پت حسین بھیڑ دو کروٹ بدلی رگا چوہدی بھیڑ میں بہو نقصان ہوئے جڑا پہلو بند پڑا چاچا سب یاد لٹا گیا بہو نقصان ہوئے میرے پتر مارن میرے مہمان میرے چن علی اکبر دی لاش تے گھوڑے بھجن بہو نقصان ہوئے نیڑے بیٹھیاں ہوئے کیوں نہ آئی کیوں نہ آئی پوری رات نور دیا ماریاں لتھین اما آئی بابا آئے نانا آئے تنے قیدی ہتھان دی قسم ہے جیڑی ہے میں کل تنا پوچھ دیا سارے لگے سونے بیٹھے جیڑا آئے تیرا پوچھ دیا آدھر بھیڑ جو نیڑے آوی بھیڑ تا آئیو سیا بھیڑ آئیو سیا تو سننی بھی آئے میں پوری رات تھوڑے راہ دے دھریاں تھوڑے راہ دھوڑے دھریاں میرے بھیڑا ترائے آوے میرے کو لائیں ہوگا سجڑ سجڑ تھوڑا پوچھ دیا اما پوچھے نانے پوچھے حسن ویرا پوچھے سجنا دے گلے سن سن میں روس پیا پیر جی غازی عباس دی قسم ہے ترا دوا حسین دا دوارا جتنے تے پوری زندگی لو یاد اسی اکھاں وچ بولن جلا حسین فرمایا میں روس پیا پہلے کھڑی ای وقت ویرا تے جان پئی ہے ادی حسین جڑیاں بھیڑ لٹیاں ونجل انہاں نال پھرا نہیں روس دے آدھی تو ٹرا میں لٹی گئی ہے. کیا بات ہے مرادی بھائی جڑیاں بھیڑا لٹیاں ونجن ساتھ معافی تک مین پڑھو جا آسی صاحب تک مین بھرا کو ملی اسد روش بھرا کو ملی اتنی جلدی کرے دے ان شامی ماوا کبال بھول کرو چا بھرا کو ملی جڑے اولاد والے بیٹھے بھرا دے ملن تو بعد اتھا آئی جتھا وہ ستا پی آئی جکو 18 سال برکے جاؤ کھپالن اکبر دی لاش تے کھڑی ہتھ بدین می بھی رنی ہے پتر درے کا دی کھڑی ہے میرا پتر اکبر سر دیکھتا سی بھائی چاچا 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 میرے دیکھے حسین دواز تھی آلیا سینائی مجلس توجہ دنا ہو دی ایک تل جتنی توجہ ہٹ منجے نا شاہ جی اے اکھو اکھیاں لی جری ہنجو والی اتا ہوں گی رکو بھائی حسین دواز تھی میں کوئی اتنا پڑھا دا میں تا آگیاں ایڈا پند کر کے میری نوکری پوری تھی گئی بانیان کو سید سردار دا حکم میں میرا مقصد پورا ہو گیا میں آ گیا میری نوکری پوری ہو گئی میرا ہوں اگا تھوڑے نال جکھن دا مقصد ہے بھائی ہو سکتا ہے تھوڑی ہنجو والی عبادت دا اضافہ آلیا سین آئی ایکل بعد ہوں پتہ نہیں جنہ ذہن حاضر ہویا او نال ٹر سی آلیا سین آئی ایکل بعد
कौन आई ओ बीबी जेने कन्ना चूं तारी रात जारी है समझ नहीं हुई कौन मासूमा सैन अकबर दिलाश जाई हाथ चुम में मुंह चुम नहीं खड़ी जाते वो सरिता हमारी लक्का दुखा मत ਸਾਡੇ ਬੱਚੇ ਜੀ ਮਜਾਲ ਸਹੀ ਮਜਾਲ ਸਹੀ ਮਜਾਲ ਸਹੀ ਯੋ ਮਿਸਰਾ ਵਾਲਾ ਬੜਾ ਬਾਈ امام حسین دی قسم ہے شہباز شاہ اگلا مصرع کرا نہیں سے پڑھا اثر اسد وا ہن پڑھ دے ہائے میں لالچ کیڑی ہائے ہائے اوتھا میں کوئی انعام دے ہائے انعام دا لالچ ہے تھارے کول کو شاباش کو واہ واہ مجلسی دا اے قران ہے ہاں شیر تے نہیں ہائے چار دفعہ شام والے بیوی دے دوار اگر لالچ ہے تے اتنے ہو سکدا ہے تہاڈی ہک کانجی بھائی لوڑ پو ਜਿਹੜੀ ਨਸਲ ਦਰ ਨਸਲ ਬਖਸ਼ਿਸ਼ ਵਾਸਤੇ ਕਾਫੀ ਹੋਏ ਆਲਿਆ ਸੈਣਈ ਇਹੀ ਵੇ ਤੁਸਾਂ ਇਹ ਜਿਹੜੀ ਪੱਟੀਆਂ ਨਹੀਂ ਵੇ ਨਾ ਦਰਿਆ ਸਿੰਧ ਦਾ ਮਗਰਬੀ ਇਲਾਕਾ ਦਿਸਣ ਦੇ ਮੈਂ ਬੋਲੋ ਤੇ ਦਰਾਹ ਮੁਲਕਾਂ ਦੇ ਸ਼ਾਇਰੀ ਨਾਲ ਹੀ ਬਹੁੰਡੇ ਰਪਿਆ ਤੁਹਾਡੇ ਤੇ ਇਹ ਮਾਲਕ ਮਾਲਕਾ ਸਾਈਆਂ ਦੀ ਤਰਫ ਭਾਈਜਨ ਆਤਾ ਹੁਣ ਮੈਂ ਪਹਿਲਾਂ ਇਸ਼ਾਰਾ ਕਰੇ ਨਾ ਜਿਹਦਾ ਜ਼ਹਿਨ ਹੋਇਆ ਉਹ ਬੰਦਾ ਸ਼ਾਹ ਜੀ ਨਾਲ ਵਧਾ ਆਲਿਆ ਸੈਣ ਮਾਸੂਮਾ ਇਸ ਤੋਂ ਬਾਅਦ ਤੀਜੇ ਨੰਬਰ ਤੇ ਇੱਕ ਬੀਬੀ ਜਿਹੜੀ ਬੜੀ ਸ਼ਰਮਾਉਂਦੀ ਕੌਣ ਸ਼ਰਮਾਉਂਦੀਆਂ ਤਾਜ਼ਿਆਂ ਪਰਨੀਆਂ ਹੋਈਆਂ ਦੁਲਹਨ ਉਹ ਬੀਬੀ ਆਈ ਹੁਸੈਨ ਦਾ ਵਾਸਤਾ ਹੈ ਬਾਬਾ ਇਹ ਸ਼ੇਰ ਸੀ ਉਹ ਬੀਬੀ ਆਈ ਆਸਾਨੀ ਕਰਾ ਆਖਰੀ ਬੰਦੇ ਤੱਕ ਕਹਿ ਬੰਦੇ ਨੂੰ ਪਰੇਸ਼ਾਨ ਚਾਚ ਨ ਕਰਾ ਆਲਿਆ ਸੈਣ ਮਾਸੂਮਾ ਤੀਸਰੇ ਨੰਬਰ ਦੇ ਭਾਈ ਜਾਨ ਉਹ ਬੀਬੀ ਜਿਹਦੇ ਹੱਥਾਂ ਤੇ ਤਾਰੀ ਮਹਿੰਦੀ ਆਈ ਕਾਸਮ ਦੀ ਬਣ ਰਹੀ ਅਕਬਰ ਦੀ ਲਾਸ਼ ਆਈ ਇਹਦਾ ਦੁੱਖ ਵੇਣ ਕਿਦਾ ਜ਼ਮੀਨ ਹੱਲਣ ਲੱਗ ਗਈ ਕਾਸਮ ਦੀ ਬਣ ਰਹੀ ਅਕਬਰ ਦੀ ਲਾਸ਼ ਆਈ ਫਿਰਾ ਨਾਲ ਗਿੱਲਾ ਕਿਤੇ ਰੋਕ ਕਿਹੜੀ ਗੱਲ ਦੀ ਹਮ ਆਈ ਕਬੂਲ ਫਰਮਾ